ਨਾ ਨਾ ਗੁਰਸ਼ਾਨ ਵਸਤੀ ਦਾ ਸਪੈਸ਼ਲ ਹੈ ਤਾਂ ਪਤਾ ਚੱਲ ਬਸ ਵੇਸੀ ਆ ਚੈੱਕ ਕਰਕੇ ਦੱਸਣਾ ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਗਾਇਸ ਅੱਜ ਦਾ ਵਲੌਗ ਆਪਾਂ ਜਿੱਥੇ ਰਾਤ ਖਤਮ ਕੀਤਾ ਸੀਗਾ ਉੱਥੇ ਆਪਾਂ ਸ਼ੁਰੂ ਕਰਨ ਲੱਗੇ ਹਾਂ। ਤੇ ਆਪਾਂ ਪਹੁੰਚ ਗਏ ਆਪਾਂ ਆਪਣੀ ਦੁਕਾਨ ਤੇ ਰੋਜ਼ ਦੀ ਤਰ੍ਹਾਂ। ਤੇ ਇੱਧਰ ਆਟੇ ਦੀ ਮਸ਼ੀਨ ਚੱਲਦੀ ਹੈ ਆਪਣੀ, ਆਟਾ ਹਰਮਨ ਸਿੰਘ ਗੁੰਨ ਰਿਹਾ। ਕਿੱਦਾਂ ਹਰਮਨ? ਠੀਕ ਠਾਕ ਵਧੀਆ ਵਧੀਆ। ਇੱਦਾਂ ਹੱਥ ਮਲਾਈ ਜਾ ਕਹਿੰਦੇ ਇੱਥੇ ਹੱਥ ਗਿੱਲਾ ਸੀ ਕਹਿੰਦੇ ਕੂਣੀ ਫੜ ਲਈ, ਮੈਂ ਕੂਣੀ ਫੜ ਲਈ। ਇੱਦਾਂ ਇੱਦਾਂ ਇਹ ਵਧੀਆ ਹਰਮਨ ਤੂੰ ਸੁਣਾ ਕਿਵੇਂ? ਵਧੀਆ ਵਧੀਆ। ਹੋਰ ਕੀ ਕਰਦਾ? ਆਟਾ ਅੱਜ ਮਾਨਸੀ ਦਾ ਦੇਣਾ ਤੇ ਵੱਡੇ ਮਾਨਸੀ ਜ਼ਿਆਦਾ ਕਰਦੇ। ਠੀਕ ਹੈ ਨਾ, ਚਲੋ ਵਧੀਆ ਵਧੀਆ। ਤੇ ਬਾਕੀ ਗਾਈਜ਼ ਆਪਾਂ ਨਾ ਜਿਹੜਾ ਪੀਸੇ ਦਾ ਕੰਮ ਹੈ ਇਹ ਮੈਂ ਤੁਹਾਨੂੰ ਹਰਮਨ ਨੂੰ ਪੁੱਛਣਾ। ਹਰਮਨ ਕਿੰਨੇ ਕੁ ਟਾਈਮ 'ਚ ਇੱਕ ਬੰਦਾ ਪੀਸੇ ਦਾ ਕੰਮ ਸਿੱਖ ਜਾਂਦਾ ਪਰਫੈਕਟ? ਮਤਲਬ ਜੇ ਬੰਦੇ ਨੇ ਕਿਸੇ ਨੇ ਪੀਸੇ ਦਾ ਕੰਮ ਸਿੱਖਣਾ ਹੋਵੇ ਤੂੰ ਆਪਣਾ ਦੱਸ ਐਕਸਪੀਰੀਅੰਸ ਵੀ, ਤੂੰ ਕਿੰਨੇ ਟਾਈਮ 'ਚ ਕੰਮ ਸਿੱਖਿਆ ਸੀਗਾ, ਤੈਨੂੰ ਕਿਵੇਂ ਲੱਗਦਾ? ਹੈ ਨਾ ਡਿਪੈਂਡ ਆ, ਜਿੱਦਾਂ ਲੈਂਗੁਏਜ ਤੇ ਵੀ ਡਿਪੈਂਡ ਆ। ਹੁਣ ਮੰਨ ਲਓ ਜਦੋਂ ਲੈਂਗੁਏਜ ਆਉਣ ਲੱਗ ਜਾਂਦੀ ਫਿਰ ਤਾਂ ਕੰਮ ਬਹੁਤ ਸੌਖਾ ਹੋ ਜਾਂਦਾ ਕਈ, ਹੈ ਨਾ, ਚੀਜ਼ਾਂ ਦੇ ਨਾਂ ਨੂੰ ਉੱਦਾਂ ਬੰਦਾ ਕੰਮ ਸਿੱਖ ਲੈਂਦਾ ਆ ਜਦੋਂ ਨਵਾਂ ਨਵਾਂ ਆਉਂਦਾ, ਪਰ ਲੈਂਗੁਏਜ ਚੀਜ਼ਾਂ ਦੇ ਨਾਂ ਨਹੀਂ ਯਾਦ ਹੁੰਦੇ ਸਮਝਦੇ, ਕਿਉਂਕਿ ਹਰੇਕ ਚੀਜ਼ ਡਿਫਰੈਂਟ ਆ। ਜਦੋਂ ਚੀਜ਼ਾਂ ਦੇ ਨਾਂ ਤੁਹਾਨੂੰ ਆਉਣ ਲੱਗ ਗਏ ਉਦੋਂ ਤੁਹਾਨੂੰ ਕੰਮ ਆਟੋਮੈਟਿਕਲੀ ਆਉਣਾ, ਕਿਉਂਕਿ ਕੰਮ ਦਾ ਤਾਂ ਚਲੋ ਉਹਦਾ ਪੀਜ਼ੇ ਬਣਾਉਣੇ, ਗੋਲ ਕਰਨੇ, ਹੈ ਨਾ। ਸਹੀ ਗੱਲ ਹੈ ਨਾ, ਜਦੋਂ ਆਪਾਂ ਨਾਂ ਲੈਣੇ ਉਹ ਚੀਜ਼ ਆ ਉਹ ਚੀਜ਼ ਉਹ ਚੀਜ਼ ਉਹ ਦਿਮਾਗ ਦੇ ਵਿੱਚ ਥੋੜ੍ਹੀ ਲੇਟ ਪੈ ਜਾਂਦੀ ਹੈ ਬੰਦੇ। अपने ज्यादातर बहुत आदि के भी होंगी है, जिन्हें अपने पेपर निकलते हैं वो सारे 9 महीने निकलते हैं या फिर साल के निकलते हैं, ऐसे सारे आने ਤਾਂ ਕਰਕੇ ਉਹ ਖੇਤੀ ਦੇ ਹੀ ਆਉਂਦੇ ਆ। ਤੇ ਆਪਣੇ ਜਿੰਨੇ ਬੰਦੇ ਆਉਂਦੇ ਆ ਕਿ ਫਿਰ ਤੁਹਾਨੂੰ ਪਤਾ ਵੀ ਇੰਡੀਆ ਏਜੰਟਾਂ ਦੇ ਪੈਸੇ ਕਿੰਨੇ ਉੱਤੇ ਵੀ ਕਿੰਨੇ ਹੁੰਦੇ ਆ, ਤੇ ਆਪਾਂ ਸਾਰੇ ਘਰੋਂ ਇੱਥੇ ਤੁਹਾਨੂੰ ਪਤਾ ਵੀ ਇੱਦਾਂ ਹੀ ਆ ਵੀ ਪੈਸੇ ਫੜ ਤੁਰ ਕੇ ਲਾਉਣ ਵਾਲੇ ਸਾਰੇ ਇੱਧਰ ਆਉਂਦੇ ਆ, ਜੇ ਆਪਾਂ ਇੰਨੇ ਸ਼ਾਹ ਹੋਈ ਆਪਾਂ ਇਹਨੂੰ ਇੱਥੇ ਆਉਣ ਦੀ ਲੋੜ ਵੀ ਹੈ ਨਹੀਂ। ਅਤੇ ਉਹ ਫਿਰ ਉਰੇ ਆ ਕੇ ਬੰਦਾ ਫਿਰ ਆਪਣੇ ਕੰਮਾਂ ਕਾਰਾਂ ਵਿੱਚ ਉੱਥੇ ਖੇਤੀ ਵਿੱਚ ਪੈ ਜਾਂਦਾ, ਆਪਣੇ ਕੰਮ ਕਰਦਾ, ਪੈਸੇ ਮੋੜਨ ਦੀ ਗੱਲ, ਫਿਰ ਬੋਲੀ ਕਿ ਧਿਆਨ ਨਹੀਂ ਆਉਂਦਾ, ਹੋਰ ਕੰਮ ਸਿੱਖਣ ਦੇ ਧਿਆਨ ਨਹੀਂ ਆਉਂਦਾ। ਪਰ ਜਦੋਂ ਨਾ ਥੋੜ੍ਹਾ ਜਿਹਾ ਰੈਲਾ ਜਿਹਾ ਕੰਮ ਹੋ ਜਾਂਦਾ ਫਿਰ ਕੋਸ਼ਿਸ਼ ਕਰਨੀ ਚਾਹੀਦੀ ਆਪਾਂ ਨੂੰ, ਥੋੜ੍ਹਾ ਜਿਹਾ ਇੱਧਰ ਵੱਲ ਨੂੰ ਵੀ ਆਉਣ ਨੂੰ, ਲੈਂਗੁਏਜ ਵੀ ਸਿੱਖਣੀ ਚਾਹੀਦੀ ਆਪਾਂ ਨੂੰ। ਆਪਾਂ ਨੂੰ ਕੋਈ ਜੋ ਕੰਮ ਸਿੱਖ ਲੈਣਾ ਚਾਹੀਦਾ, ਚਾਹੇ ਉਹ ਪੀਸਰੀ ਦਾ ਹੋਵੇ, ਚਾਹੇ ਉਹ ਬਾਰ ਦਾ ਹੋਵੇ, ਚਾਹੇ ਉਹ ਪਸਤੀਚਰੀ ਦਾ ਹੋਵੇ, ਬੇਕਰੀ ਦਾ ਕੰਮ ਹੋਵੇ, ਕੋਈ ਵੀ ਕੰਮ ਹੋ ਸਕਦਾ। ਕਿਉਂਕਿ ਨਾ ਅਸੀਂ ਹੁਣ ਰੋਮ ਸੈਂਟਰ ਵੱਲ ਰਹਿੰਦੇ ਹਾਂ ਅਤੇ ਉਰੇ ਜਾ ਕੇ ਅਕਸਰ ਦੇਖੀਦਾ ਆਪਣੇ ਪੰਜਾਬੀ ਮੁੰਡੇ ਬਹੁਤ ਘੱਟ ਕੰਮ ਕਰਦੇ ਸ਼ਹਿਰ ਦੇ ਵਿੱਚ ਉਰੇ, ਅਤੇ ਜ਼ਿਆਦਾਤਰ ਹੋਰ ਕੰਟਰੀਆਂ ਦੇ ਬਹੁਤ ਲੋਕ ਉਰੇ ਕੰਮ ਕਰਦੇ ਆ। ਅਤੇ ਇਹ ਨਹੀਂ ਵੀ ਇਟਲੀ ਵਿੱਚ ਇਕੱਲੇ ਆਪਾਂ ਪੰਜਾਬੀ ਹਾਂ ਜਾਂ ਫਿਰ ਆਪਣੇ ਇੰਡੀਅਨ ਜਾਂ ਫਿਰ ਆਪਾਂ ਬੰਗਲਾਦੇਸ਼ੀ ਹਾਂ, ਸਾਰੀਆਂ ਕੰਟਰੀਆਂ ਭਰੀਆਂ ਪਈਆਂ ਉਰੇ। ਕਿਹੜੀ ਕਿਹੜੀ ਕੰਟਰੀ ਦੇ ਨਾਂ ਗਿਣਾਵਾਂ ਵੀ ਜਿਹੜੇ ਲੋਕ ਉਰੇ ਇਟਲੀ 'ਚ ਹੈਗੇ ਆ, ਖਾਸ ਤਾਂ ਰੋਮ ਦੇ ਵਿੱਚ ਤਾਂ ਭਰਿਆ ਪਿਆ ਇਸ ਤਰ੍ਹਾਂ ਦੇ, ਮਤਲਬ ਸਾਰੇ ਇਹੀ ਆਪਣੇ ਬੰਦੇ ਕੰਮ ਕਰਦੇ ਆ, ਆਪਣੇ ਬੰਦੇ ਮਤਲਬ ਵੀ ਸਾਰੇ ਇਸ ਤਰ੍ਹਾਂ ਦੇ ਹੀ ਕੰਮ ਕਰਦੇ ਆ, ਟਾਲੀਨ ਬਹੁਤ ਘੱਟ ਹੁੰਦੇ ਨੇ, ਪਰ ਦਿਨ ਕੰਮ ਛੱਡਦੇ ਜਾਂਦੇ ਆ। ਪਰ ਜਦੋਂ ਆਪਾਂ ਨਾ ਕੋਈ ਸਕਿੱਲ ਲੈ ਕੇ ਆਵਾਂਗੇ ਫਿਰ ਆਪਾਂ ਸ਼ਹਿਰ ਵੱਲ ਨੂੰ ਐਂਟਰ ਹੋਵਾਂਗੇ, ਥੋੜ੍ਹੀ ਜਿਹੀ ਆਪਣੀ ਗਰੋਥ ਵਧੀਆ ਤਰੀਕੇ ਨਾਲ ਆਪਾਂ ਕਰਾਂਗੇ, ਡਿਵੈਲਪ ਕਰਦੇ ਜਾਵਾਂਗੇ ਆਪਾਂ ਆਪਣੇ ਆਪ ਨੂੰ। ਬਸ ਇੱਦਾਂ ਹੀ ਆ, ਕੋਈ ਨਾ ਕੋਈ ਸਕਿੱਲ ਸਿੱਖਣੀ ਚਾਹੀਦੀ ਆ, ਅਤੇ ਟਾਈਮ ਤਾਂ ਲੱਗਦਾ ਹੀ ਹੁੰਦਾ ਕਿਸੇ ਕੰਮ ਨੂੰ, ਹੈ ਨਾ ਅਰਮਨ? ਅਤੇ ਬਾਕੀ ਮੈਂ ਫਿਰ ਚੱਲਦਾ ਮਲ, ਮੈਂ ਲੈ ਜਾਣਾ ਕਰਤੋਂ ਜਾ ਕੇ ਜੀ ਪੀਸੇ ਵਾਸਤੇ, ਠੀਕ ਨਹੀਂ? ਅਤੇ ਤੂੰ ਆਟਾ ਗੁੰਨ ਕੇ ਪੇੜੇ ਕਰਦੇ ਇਹਦੇ, ਬਾਕੀ ਬਾਅਦ 'ਚ ਮਿਲਦੇ ਹਾਂ, ਠੀਕ ਹੈ? ਓਕੇ ਸਰ। ਅਤੇ ਕਹੀ ਸਰ ਗੁੱਡ ਨਾਈਟ, ਹੁਣ ਤਾਂ ਸੁੱਤੇ ਉੱਠੇ ਵਾਲੇ। ਅਤੇ ਕਹੀ ਜੀ ਆਪਾਂ ਨੂੰ ਚੱਲਦੇ ਹਾਂ, ਆਪਾਂ ਲੈ ਕੇ ਆਉਣੇ ਪੀਸੇ ਵਾਸਤੇ ਕਰਤੋਂ, ਲੈ ਕੇ ਆਉਣੇ ਆਹ ਵਾਲੇ ਜਿਹੜੇ ਆਹ ਕਰਤੋਂ ਨੇ, ਹਾਰਡ ਕਰਤੋਂ ਨੇ, ਵਧੀਆ ਇਹਦੀ ਜਿਹੜੀ ਕੁਆਲਿਟੀ ਮੈਂ ਤੁਹਾਨੂੰ ਦਿਖਾਉਣਾ, ਇਹਦੀ ਕੁਆਲਿਟੀ ਤਾਂ ਬੜੀ ਘੈਂਟ ਕੁਆਲਿਟੀ ਆ। ਦੇਖੋ ਇਹਦੀ ਖੜਕਾ ਦੇਖੋ, ਅਤੇ ਤੁਸੀਂ ਇਹਦਾ ਖੜਕਾ ਦੇਖਿਓ, ਇਹ ਵਾਧੂ ਫੁੱਲ ਖੜਕਦਾ। ਇਹ ਆਪਾਂ ਲਿਆਂਦਾ ਸੀ ਕਿਸੇ ਬੰਦੇ ਤੋਂ, ਅਤੇ ਇਹਦੀ ਗੱਲ ਨਹੀਂ ਬਣੀ, ਜਿਹੜਾ ਆਹ ਕਰਤੋਂ ਨੇ ਹੀ ਵਧੀਆ, ਆਹ ਵਾਲਾ ਕਰਤੋਂ। ਕਿਉਂਕਿ ਆਪਣਾ ਕੰਮ ਹੈਗਾ ਪੀਸਾ ਕੁਨਸੀ ਨੇ ਕਰਨਾ, 7-7 ਕਿਲੋਮੀਟਰ ਤੱਕ ਆਪਣੇ ਆਰਡਰ ਜਾਂਦੇ ਹਾਂ, ਅਤੇ ਉਹ ਫਿਰ ਜਦੋਂ ਪੀਸੇ ਦਾ ਕਰਤੋਂ ਮਾੜਾ ਹੋਵੇ ਫਿਰ ਪੀਸਾ ਗਾਹਕ ਦੇ ਘਰ ਜਾਂਦਾ ਹੈ, ਉਦੋਂ ਫਿਰ ਉਹ 'ਚ ਗੱਤੇ ਦੀ ਸਮੈਲ ਜੀ ਲੱਗ ਜਾਂਦੀ ਆਉਣ, ਇਸ ਕਰਕੇ ਕਰਤੋਂ ਜ਼ਰੂਰੀ ਆ ਵਧੀਆ ਲੈ ਕੇ ਆਉਣ। ਅਤੇ ਆਪਾਂ ਨੂੰ ਪਹਿਲਾਂ ਕਰਤੋਂ ਜਾ ਕੇ ਲੈ ਕੇ ਆਉਂਦੇ ਹਾਂ, ਅਤੇ ਉਸ ਤੋਂ ਬਾਅਦ ਫਿਰ ਆਪਾਂ ਜਿੱਦਾਂ ਆਪਣਾ ਦਿਨ ਚੱਲੀ ਜਾਊਗਾ, ਆਪਾਂ ਤੁਹਾਡੇ ਕੇ ਆਪਣਾ ਸਾਰਾ ਦਿਨ ਸ਼ੇਅਰ ਕਰਾਂਗੇ, ਅਤੇ ਤੁਸੀਂ ਜੁੜੇ ਦੇ ਵਲੌਗ ਦੇ ਵਿੱਚ ਐਂਡ ਤੱਕ। ਅਤੇ ਹੁਣ ਆਪਾਂ ਚੱਲਦੇ ਹਾਂ ਸਿੱਧੀ ਪਹਿਲਾਂ ਆਪਣੇ ਕਰਤੋਂ ਜਾ ਕੇ ਲੈ ਕੇ ਆਉਂਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ ਮੇਰੇ ਦਾਦਿਆ। ਅਤੇ ਗਾਈਸ ਆ ਗੱਡੀ ਜਿਹੜੀ ਮੂਹਰੇ ਜਾਂਦੀ ਆ ਨਾ, ਇਹ ਗੱਡੀਆਂ ਚੱਕਣ ਵਾਸਤੇ ਕੰਮ ਆਉਂਦੀ ਆ ਉਰੇ ਇਟਲੀ ਦੇ ਵਿੱਚ। ਇਹਦੇ ਉੱਪਰ ਜੇ ਗੱਡੀ ਕੋਈ ਖਰਾਬ ਹੋ ਜਾਵੇ ਇਹਦੇ ਉੱਪਰ ਰੱਖ ਕੇ ਗੱਡੀ ਲੈ ਕੇ ਆਉਂਦੇ ਹਾਂ, ਗੱਡੀ ਨੂੰ ਟੋਅ ਕਰਕੇ ਨਹੀਂ ਉਰੇ ਲੈ ਕੇ ਜਾ ਸਕਦੇ, ਨਹੀਂ ਤਾਂ ਬੰਦੇ ਦਾ ਲਾਇਸੈਂਸ ਵੀ ਕੈਂਸਲ ਹੈ ਅਤੇ ਜੁਰਮਾਨਾ ਐਡਾ ਕੁ ਵੱਡਾ ਹੋ ਜਾਂਦਾ ਨਾ, ਅਤੇ ਬੰਦੇ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੁੰਦਾ। ਇਹਨੂੰ ਫੋਨ ਕਰਨਾ ਹੀ ਪੈਂਦਾ, ਇਹ ਬੜੀ ਮਹਿੰਗੀ ਪੈਂਦੀ ਹੈ। ਲਓ ਜੀ ਮਿੱਤਰ ਪਹੁੰਚ ਗਏ ਆਪਾਂ, ਆਹ ਦੇਖੋ ਟਰੱਕ ਆਏ ਵੇ, ਸਮਾਨ ਇਹਨਾਂ ਦਾ ਵੀ ਆਇਆ ਵੈ ਆ ਰਿਹਾ।
ਮੈਂ ਤਾਂ ਹੀ ਵੀਰਵਾਰ ਨੂੰ ਆਉਣਾ ਹੁੰਦਾ ਕਿਉਂਕਿ ਵੀਰਵਾਰ ਨੂੰ ਸਾਰਾ ਦਿਨ ਇਹਨਾਂ ਦੇ ਇੱਥੇ ਹੁੰਦਾ ਕਾਰੀਗਰ ਸਕਾਰੀਏ ਕਰਦੇ ਵੀ ਸਮਾਨ ਆਉਂਦਾ ਤੇ ਲੋਕ ਲੈ ਕੇ ਜਾਂਦੇ ਬਾਕੀ ਦਿਨ ਲੱਭਦੇ ਨਹੀਂ ਆਪਾਂ ਨੂੰ ਇੱਥੇ ਦੁਪਹਿਰ ਨੂੰ 12 ਇੱਕ ਵਜੇ ਤੇ ਬਾਅਦ ਇੱਥੇ ਮਿਲਦੇ ਆ ਫਿਰ ਬਾਅਦ ਤੁਹਾਨੂੰ ਪਤਾ ਵੀ ਗੁਰਸ਼ਾਮ ਲੈਣਾ ਹੁੰਦਾ ਫਿਰ ਹੋਰ ਵੀ ਕੰਮ ਆ ਸਵੇਰ ਸਵੇਰ ਆਪਾਂ ਵਿਹਲੇ ਹੁੰਦੇ ਹਾਂ ਤਾਂ ਕਰਕੇ ਵੀਰਵਾਰ ਦਿਨ ਬੈਸਟ ਹੁੰਦਾ ਇੱਧਰ ਆਉਣਾ ਬਾਕੀ ਲੰਘਦੇ ਵੜਦੇ ਕਿਤੇ ਹੋਵੇ ਤਾਂ ਵੀ ਆ ਜੀਦਾ ਯਾਰ ਬਿੱਲੀ ਇੱਥੇ ਨਹੀਂ ਬਹੁਤ ਸੌਖ ਹੋਣੀ ਬੜੀਆਂ ਸਿਆਣੀਆਂ ਦੇਖੋ ਕੋਈ ਇਹਨਾਂ ਨੂੰ ਇੱਦਾਂ ਨਹੀਂ ਹੁੰਦਾ ਆਪਣੀ ਬਿੱਲੀ ਹੱਥ ਲਵਾਉਂਦੀ ਨਹੀਂ ਜਮੀ ਤੇ ਗਾਈਸ ਫਾਈਨਲੀ ਕਰਤੂਨ ਆਪਾਂ ਇਹ ਲੈ ਲਏ ਨੇ ਤੇ ਦੇਖੋ ਪਿੱਛੇ ਤੇ ਟਾਈਮ ਹੀ ਲੱਗਿਆ ਹੁੰਦਾ ਇੰਨੀ ਭੀੜ ਸੀਗਾ ਅੰਦਰ ਇੰਨਾ ਰਸ਼ ਸੀਗਾ ਨਾ ਕਿਉਂਕਿ ਟਰੱਕ ਸਾਰੇ ਆਏ ਹੋਏ ਬਾਹਰ ਸਮਾਨ ਤਾਰਨ ਉੱਥੋਂ ਦਾ ਤੇ ਤਿਸਿਆਂ ਨੂੰ ਵੀ ਟਾਈਮ ਨਹੀਂ ਸੀਗਾ ਵਿਚਾਰੇ ਕੋਲ ਤੇ ਮੈਂ ਫਟਾਫਟ ਮਿੰਟੋ ਪਿੰਡੀ ਕਰਤੂਨ ਚੱਕ ਕੇ ਲੱਦੇ ਤੇ ਇਹਨੂੰ ਫਟਾਫਟ ਪੈਸੇ ਫੜਾ ਕੇ ਮੈਂ ਨਿਕਲਿਆ ਬਾਹਰ ਕਿਉਂਕਿ ਬਿਜ਼ੀ ਬਹੁਤ ਸੀਗੇ ਜ਼ਿਆਦਾ ਉਹ ਤੇ ਆਪਾਂ ਵੀ ਹੁਣ 11 ਵੱਜ ਗਏ ਤੇ ਆਪਾਂ ਵੀ ਹੁਣ ਚੱਲਦੇ ਹਾਂ ਚਲਾਉਣੀ ਗੱਡੀ ਪਾਰ ਕੇ ਜਾਣੋ ਫਿਰ ਜਾਣੋ ਚਾਹ ਪੀ ਲੈਣੀ ਆਪਾਂ ਨੇ ਅਰੇ ਪਰਲੇ ਪਰ ਲਾਦੇ ਗੱਡੀ ਦੇ ਮੇਜ ਨਹੀਂ ਇਹਦੇ ਲੈ ਪਰਲੇ ਪਰ ਚੱਲ ਬਾਪੂ ਆ ਜਾ ਫਿਰ ਚਲੋ ਵੀ ਚਲੋ ਤੇ ਗਾਈਸ ਆਹ ਗੱਲ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਜਿਹੜੀ ਨਾ ਲਾਈਨ ਚਿੱਟੀ ਲਾਈਨ ਹੈ ਪਾਰਕਿੰਗ ਚਿੱਟੀ ਲਾਈਨ ਦੇ ਵਿੱਚ ਆਈ ਹੈ ਜੁਰਮਾਨਾ ਇਹਦਾ ਵੀ ਹੈਗਾ ਇੱਕ ਨੇ ਮੈਂ ਕਿਹਾ ਜੁਰਮਾਨਾ ਇਹਦਾ ਵੀ ਹੈਗਾ ਇੱਕ ਨੇ ਲਾਈਨ ਗੱਡੀ ਦੇ ਐਨ ਅੰਦਰ ਜਾਈਏ ਚਿੱਟੀ ਲਾਈਨ ਦੇ ਵਿੱਚ ਐਨ ਪਰਫੈਕਟ ਇੱਧਰ ਦਿਖਾ ਕੇ ਆਓ ਸਭ ਜਾਓ ਆ ਦੇ ਫਿਰ ਤੇ ਮਾਮੇ ਫਿਰਦੇ ਨਾਲ ਸਾਹਮਣੇ ਦੇਖ ਤੇ ਗਾਈਸ ਹੁਣ ਆਪਾਂ ਪਹੁੰਚ ਗਏ ਆਪਣੇ ਘਰ ਤੇ ਤਾਰ ਦੇ ਆਪਣਾ ਸਮਾਨ ਜਿਹੜਾ ਵਿੱਚ ਪਿਆ ਨਾ ਹਰਮਨ ਚਾਬੀ ਕੱਢ ਲਾ ਮੈਗਜ਼ੀਨ ਦੀ ਚੋਂ ਗੱਡੀ ਚੋਂ ਨਾ ਚਾਬੀ ਮੈਗਜ਼ੀਨ ਦੀ ਆਪਣੀ ਫੋਟੋ ਗੱਡੀ 'ਚ ਪਈ ਹੁੰਦੀ ਪੱਕੀ ਆਪਾਂ ਉਹੀ ਗੱਡੀ ਰੱਖੀ ਹੋਈ ਜਾਣ ਨੂੰ ਵਾਸਤੇ ਮੈਗਜ਼ੀਨ ਨੂੰ ਤਾਂ ਵਨ ਸੈਕਿੰਡ ਗੱਡੀਆਂ ਜਾਂ ਗੱਡੀ ਰੋਡ ਦੇ ਬਜ ਜਾਂਦੀ ਆ ਇਹ ਗੱਡੀ ਹਿਲਾਉਂਦੇ ਨੀ ਹੈਗੇ ਮਾਮੇ ਹੁਣ ਪੁਲਿਸ ਆਊਗੀ ਉਹ ਗੱਡੀ ਹਿਲਾਉਣਗੇ ਜਾਂ ਫਿਰ ਦੋਨਾਂ ਦੀ ਆਪਸ ਸਮਝੌਤਾ ਹੋਊਗਾ ਤਾਂ ਗੱਡੀ ਹਿਲੂਗੀ ਨਹੀਂ ਗੱਡੀ ਇੱਥੋਂ ਹਿਲਣੀ ਇੱਦਾਂ ਹੀ ਰਹਿਣੀ ਆ ਲੱਗਦਾ ਸਮਝੌਤਾ ਹੋ ਗਿਆ ਉਹਨਾਂ ਦਾ ਹੈ ਮੈਗਜ਼ੀਨ ਸਮਾਨ ਉਤਾਰ ਕੇ ਆਪਾਂ ਘਰ ਪਹੁੰਚੇ ਤੇ ਘਰ ਅੰਦਰ ਵੜਦੀ ਸਰ ਨਾ ਜਿਹੜੀਆਂ ਸਮੈਲਾਂ ਘਰ ਦੇ ਵੀ ਉੱਠੀਆਂ ਵੇ ਨਾ ਵਾਕਈ ਵਾਹ ਲਾਜਵਾਬ ਹੈ ਪਰ ਬਣਦਾ ਪਤਾ ਨਹੀਂ ਇੱਥੇ ਅੱਜ ਹੈ ਵਾ ਕੀ ਧਰਤਾ ਅੱਜ ਚੁੱਲ੍ਹੇ ਤੇ ਗਜਰੇਲਾ ਲੈ ਬਾਈ ਹਾਲੇ ਪਿੰਨੀਆਂ ਸਾਡੀਆਂ ਗਾਇਜ਼ ਖਤਮ ਨਹੀਂ ਹੋਈਆਂ ਗਜਰੇਲਾ ਸਾਡਾ ਜਿਹੜਾ ਬੈਕਅਪ ਅਸੀਂ ਪਹਿਲਾਂ ਤਿਆਰ ਕਰ ਲਿਆ ਆਪਣਾ ਇਹ ਪਿੰਨੀਆਂ ਮੁੱਕਣ ਤੋਂ ਪਹਿਲਾਂ ਗਜਰੇਲਾ ਬਣਾ ਕੇ ਰੱਖਣਾ ਖੋਈ ਪਾਉਣਾ ਵਿੱਚ ਤਾਂ ਇਕੱਲਾ ਸਿੰਪਲ ਬਣਾਉਣੀ ਇਹਦਾ ਨਾ ਦੁੱਧ ਪਾਉਂਗੇ ਦੁੱਧ ਖੋਆ ਨਿਕਲੂਗਾ ਖੋਏ ਪਾਏਗੇ ਵਿੱਚ ਇਹ ਸਾਰਾ ਇਕੱਠਾ ਕਰੂੰਗਾ ਅਸੀਂ ਇਹ ਗੁਰਸ਼ਾਮ ਨੇ ਕੀ ਆਉਣਾ ਤੈਨੂੰ ਹੈ ਹਾਂ ਗੁਰਸ਼ਾਮ ਨੇ ਬਸ ਠੀਕ ਹੈ ਜੀ ਗੁਰਸ਼ਾਮ ਨੇ ਨਾਲ ਦਾਦੀ ਬਣਾ ਕੇ ਰੱਖੀ ਦੁਪਹਿਰ ਨੂੰ ਹਾਂ ਪਾ ਕੇ ਖਾਓ ਉਹਨੂੰ ਕਹਿਣਾ ਤਾਂ ਕਿ ਆਪੇ ਬਣਾਉਣੀ ਸੀ ਉਹਨੇ ਨਾ ਕਹਿੰਦਾ ਬਣਾ ਦੀ ਬਸ ਕੋਈ ਤੇ ਟਾਈਮ ਹੋ ਗਿਆ ਤਾਂ ਵੀ 35 ਹੋ 1:35 ਮਿੰਟ ਹੋ ਗਿਆ ਤੇ ਆਪਾਂ ਵੀ ਨਾਲੇ ਗੁਰਸ਼ਾਮ ਜਾ ਕੇ ਮੈਂ ਲਿਆਵਾਂ ਹਾਂ ਲਿਆ ਇਹ ਗੁਰਸ਼ਾਮ ਨੂੰ ਸਕੂਲ ਤੋਂ ਛੁੱਟੀ ਹੋਈ ਆਪਣੇ ਨੂੰ ਤੇ ਆਪਾਂ ਗੁਰਸ਼ਾਮ ਵਾਸਤੇ ਰੱਤੀਆ ਗੁਰਸ਼ਾਮ ਦੀ ਫੇਵਰੇਟ ਚਿੰਗਮ ਜਿਹਾ ਖਾਂਦਾ ਹੁੰਦਾ ਤੇ ਸਕੂਲ ਤੋਂ ਆਊਗਾ ਆਪਾਂ ਦੇਖਦੇ ਹਾਂ ਦੰਨੇ ਨਾਲ ਦੇਖਦੇ ਹਾਂ ਕਿਵੇਂ ਖੁਸ਼ ਹੁੰਦਾ ਪਹਿਲੇ ਭੁੱਲ ਪਿੱਛੇ ਨੂੰ ਦੇਖਦੇ ਹਾਂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਆ ਗਈ ਪੁੱਤਰੀ ਲੈ ਬਈ ਤੇਰਾ ਝੋਲੇ ਵਾਲਾ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਹੈ ਬਸ ਵਧੀਆ ਅੱਜ ਤੇਰੇ ਵੇ ਦੋ ਸਰਪ੍ਰਾਈਜ਼ ਹੈ ਦਾਦੀ ਨੂੰ ਕੀ ਕਹਿ ਗਿਆ ਸੀਗਾ ਕਹਿ ਗਿਆ ਆ ਵੀ ਕੀ ਖਾਣ ਨੂੰ ਉਹਨੇ ਉਹ ਗਜਰੇਲਾ ਇੱਕ ਤਾਂ ਚੀਜ਼ਾਂ ਖਾਣ ਨੂੰ ਇੰਨੀਆਂ ਬਣਾਉਣ ਨੂੰ ਕਹਿਣਾ ਸਾਰੇ ਭੁੱਲ ਜਾਂਦੇ ਆ ਗਜਰੇਲਾ ਗਜਰੇਲਾ ਗਜਰੇਲੇ ਗਜਰੇ ਗਜਰੇਲੇ ਲੈ ਤੇ ਮੈਂ ਤੇਰੇ ਪਤੀ ਦੀ ਲੱਤੀ ਕੀ ਲੱਤੀ ਹੋਗੀ ਗੈਸ ਕਰ ਗਜਰ ਉੱਤੇ ਹੋਣੀ ਹੈ ਹੋਰ ਕੀ ਗਜਰੀ ਲੱਤੀ ਹੋ ਨਾ ਨਾ ਉਹ ਤਾਂ ਕਰਾਂ ਮੈਂ ਪੁੱਤ ਛੁੱਟੀ ਹੋਣਾ ਸਕੂਲ ਤੋਂ ਮੈਂ ਕੋਈ ਚੀਜ਼ ਲੈ ਕੇ ਜਾਵਾਂ ਇੱਥੋਂ ਨਹੀਂ ਬਸ ਪਤਾ ਨਹੀਂ ਕਿੱਥੋਂ ਇੱਥੋਂ ਉੱਥੋਂ ਹੀ ਲੱਤੀ ਦੱਸ ਕੀ ਲੱਤਾ ਕੋਈ ਸੋਚ ਗੈਸ ਇੱਥੋਂ ਤਾਂ ਨਹੀਂ ਹੋਣਾ ਮਿੱਠੇ ਮਿਲ ਸਕਦਾ ਤੇਰੇ ਤੱਕ ਮਿੱਠਾ ਕੀ ਲੱਤਾ ਲੱਡੂ ਲੱਤੀ ਮਿੱਠੇ ਨੂੰ ਨਾ ਕੁਝ ਵੀ ਬਿਸਕੁਟ ਹੋਰ ਕਿ ਲੱਤੀ ਹੋ ਜਾਂਦੀ ਕੁਝ ਤੇਰੇ ਵਾਸਤੇ ਮਿਲਿਆ ਮੈਂ ਤੇਰੇ ਪਾਸ ਮੈਂ ਤੁਹਾਨੂੰ ਕਿਵੇਂ ਪਤਾ ਹਰ ਵਾਰੀ ਸਰੀ
ਹਰ ਵਾਰੀ ਸ਼ਰਮ ਆਉਂਦੀ ਹੈ ਕਹਿ ਦਉਂਦੀ ਹੈ ਚੀਜ਼ਾਂ ਬਹੁਤ ਪਸੰਦ ਮੈਂ ਕਿਹਾ ਵੀ ਕਿਆ ਲਵਾਂ ਕਿਆ ਲਵਾਂ ਫਿਰ ਮੈਂ ਹਾਰ ਕੇ ਮੈਂ ਤਾਂ ਆਹੀ ਲੈਂਦੇ ਇਹਨੂੰ ਪਸੰਦ ਹੈ ਸ਼ਾਹ ਨੂੰ ਪਸੰਦ ਆ ਚੱਕੀ ਲਵਾਂ ਆ ਲਵਾਂ ਨਹੀਂ ਨਹੀਂ ਉਹ ਨਾ ਤੂੰ ਖਾ ਉਹ ਮੈਂ ਚੁੰਗੀ ਹੋਈ ਹੈ ਨਾ ਫਨੀ ਸਵਾਦ ਹੈ ਨਾ ਉਨਾ ਮਿੱਠਾ ਤਾਂ ਨਹੀਂ ਗਾ ਖੱਟ ਮਿੱਠੀ ਲਓ ਵੀ ਆ ਗਿਆ ਮੁੰਡਾ ਗਜਰੇਲੇ ਵਾਲਾ ਅੱਜ ਤੂੰ ਝੋਲਾ ਤੇਰਾ ਹੈ ਗਿਰ ਗਿਆ ਬਣ ਗਿਆ ਤਿਆਰ ਹੋ ਗਿਆ ਗਜਰੇਲਾ ਹੈ ਗਰਮਾ ਗਰਮਾ ਲੈ ਵੀ ਸ਼ਾਨ ਸਿਆ ਗਜਰੇਲਾ ਚੱਕ ਬਰਫੀ ਦਾ ਗਜਰੇਲਾ ਮੈਂ ਆ ਕਲਰ ਲੈ ਇੱਥੇ ਰੱਖ ਕਲਰ ਦੇ ਬੰਦਾ ਮੰਗਾਇਆ ਹੋਰ ਗਿਰ ਗਿਆ ਇੱਥੇ ਕੋਈ ਫੀਵਰ ਤਾਂ ਹੈ ਲੈ ਵਾ ਤਾਂ ਨਹੀਂ ਫੀਵਰ ਮੈਂ ਤਰੀ ਖਣੇਗਾ ਲੈ ਇਧਰ ਚੱਕ ਖਾ ਖਾ ਨਾ ਗੁਰਸ਼ਾਨ ਵਸਤੀ ਦਾ ਸਪੈਸ਼ਲ ਤਾਂ ਪਤਾ ਚੱਲ ਬਸ ਵੇਸੀ ਆ ਚੈੱਕ ਕਰਕੇ ਦੱਸਣਾ ਠੀਕ ਹੈ ਸਵਾਦ ਗਿਆ ਬੇ ਗਾਜ ਬੜਾ ਸਵਾਦ ਬਣਾ ਕੇ ਜੇਲਾ ਇਹ ਚ ਖੋਆ ਨਹੀਂ ਪਾਇਆ ਹੈਗਾ ਇਹ ਚ ਗਾਜਰਾਂ ਤੇ ਵਿੱਚ ਪਾਇਆ ਦੁੱਧ ਕਲਾ ਨਾ ਦੁੱਧ ਆਪਣਾ ਦੇਸੀ ਘਿਓ ਦੁੱਧ ਦਾ ਖੋਈ ਬਣ ਜਾਂਦਾ ਬਾਅਦ ਚ ਨਾ ਖੋਈ ਬਣ ਜਾਂਦਾ ਨਾ ਵਧੀਆ ਟੇਸਟੀ ਐਂਡ ਘੈਂਟ ਬਣਿਆ ਹੋਇਆ ਜਿਹਦੇ ਨਾਲ ਦੁੱਧ ਦਾ ਹੁੰਦਾ ਹੋਰ ਗੱਲਬਾਤ ਬਣ ਜਾਂਦੀ ਹੈ ਚਕੂਟ ਬਣਾ ਦੇ ਹਾਂ ਤੇ ਹੁਣ ਗਾਈਜ਼ ਆਪਾਂ ਪਹੁੰਚੀਏ ਆਪਣੀ ਦੁਕਾਨ ਤੇ ਅੱਜ ਹੈਗੀ ਆਪਣੀ ਆਫਰ ਵੀਰਵਾਰ ਨੂੰ ਬੜੇ ਪਿਸਿਆਂ ਨੇ ਮਕਸੀ ਜਿਹੜਾ ਆਪਣਾ ਸਹਿਜ ਹੈ ਨਾ ਇਹਨਾਂ 'ਤੇ ਆਫਰ ਸਾਡੇ ਆਫਰ ਰਹਿੰਦੀ ਆ ਸੋਮਵਾਰ ਅਤੇ ਮੰਗਲਵਾਰ ਨੂੰ ਅਸੀਂ ਦੋ ਦਿਨ ਆਪਣੇ ਕੰਮ ਨੋਰਮਲ ਕਰੀਦਾ ਅਤੇ ਬੁੱਧਵਾਰ ਦੇ ਸਾਡੀ ਆਫਰ ਸ਼ੁਰੂ ਹੋ ਜਾਂਦੀ ਆ ਬੁੱਧਵਾਰ ਨੂੰ ਵੀ ਆਫਰ ਲਾਈ ਦੀ ਛੋਟੇ ਪੀਸਿਆਂ 'ਤੇ ਜਿਹੜੇ ਆਹ ਵਾਲੇ ਪੀਸੇ ਆ ਅਤੇ ਵੀਰਵਾਰ ਲਾਈ ਦੀ ਆ ਆਹ ਵਾਲੇ ਬੜੇ ਪੀਸਿਆਂ 'ਤੇ ਅਤੇ ਫਿਰ ਸ਼ੁੱਕਰਵਾਰ ਸ਼ਨੀਵਾਰ ਤੋਂ ਬਾਅਦ ਤਿੰਨ ਦਿਨ ਵੀਕਐਂਡ ਹੁੰਦਾ ਵੀਕਐਂਡ ਆਫਰ ਲਾਉਣ ਦੀ ਕੋਈ ਲੋੜ ਨਹੀਂ ਅਤੇ ਉਹ ਲੋਕਾਂ ਦਾ ਤੁਹਾਨੂੰ ਪਤਾ ਪੀਸਾ ਖਾਣ ਦਾ ਦਿਨ ਹੁੰਦਾ ਔਰ ਇਹਦਾ ਜ਼ਿਆਦਾਤਰ ਸ਼ੁੱਕਰਵਾਰ ਅਤੇ ਸ਼ਨੀਵਾਰ ਤੋਂ ਬਾਅਦ ਤਿੰਨ ਦਿਨ ਤਾਂ ਰੱਜ ਕੇ ਲੋਕ ਪੀਸਾ ਖਾਂਦੇ ਆ ਘਰ ਰੋਟੀ ਨਹੀਂ ਬਣਾਉਂਦੇ ਕਹਿੰਦੇ ਰੋਟੀ ਨਹੀਂ ਖਾਣੀ ਘਰ ਹਾਂਜੀ ਹਾਂ ਬਸ ਇਹਦਾ ਇਹ ਰੋਟੀ ਖਾਂਦੇ ਵੀ ਹੈ ਨਹੀਂ ਜਿਹੜੀ ਇਹਨੂੰ ਦਿਖਾ ਕੇ ਮਤਲਬ ਰੋਟੀ ਘਰ ਨਹੀਂ ਖਾਣੀ ਬਾਹਰੋਂ ਔਡਰ ਕਰਨਾ ਚਾਹੇ ਪੀਜ਼ਾ ਹੋਵੇ ਚਾਹੇ ਮੈਕਦਾ ਹੋਵੇ ਚਾਹੇ ਰੈਸਟੋਰੈਂਟ ਜਾਣ ਜਿੱਥੇ ਮਰਜ਼ੀ ਜਾਣ ਪਰ ਤਿੰਨ ਦਿਨ ਸ਼ੁੱਕਰਵਾਰ ਸ਼ਨੀਵਾਰ ਤੋਂ ਬਾਅਦ ਤਿੰਨ ਦਿਨ ਫੈਮਿਲੀ ਕੇ ਬਾਹਰ ਹੀ ਫਨ ਕਰਦੇ ਹਾਂ ਉਹ ਬੱਲੇ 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 ਕਹਿੰਦਾ ਮਾਲ ਮੁੰਡਿਆ ਲਲਕਾਰਾ ਟੇਢੀ ਪੱਗ ਵਾਲਿਆ ਟੇਢੀ ਆ ਠੀਕ ਠੀਕ ਹੈ ਟੇਢੀ ਵੀ ਆ ਠੀਕ ਹੋ ਗਿਆ ਪੱਗ ਵੀ ਲਿਆ ਉੱਪਰ ਪੱਗ ਵੀ ਲਾਇਆ ਚਲੋ ਵਧੀਆ ਹੋ ਗਿਆ ਨਾ ਠੀਕ ਹੋ ਗਿਆ ਅੱਜ ਸਫਾਈ ਕੀਤੀ ਪਈ ਜਾਣੇ ਨਾ ਹਰ ਵਾਰੀ ਕਰਦਾ ਮੈਂ ਮਾੜਾ ਹਿਲਾਦਾ ਤੇ ਹੁਣ ਗਾਈਸ ਟਾਈਮ 11:45 ਹੋ ਗਏ ਤੇ ਕੰਮ ਕਰ ਆਪਾਂ ਨੇ ਸਾਰੇ ਆਪਣੇ ਨੇ ਵੇਟ ਦਾ ਤੇ ਇੱਥੇ ਦੇਖੋ ਬਸ ਮੁੰਡੇ ਲਾਸਟ ਟੱਚ ਦੇਣੇ ਚੱਲਿਆ ਨੇ ਕੱਢ ਦੋਣੀ ਤੇ ਬਸ ਸਮਾਨ ਦੀ ਲਿਸਟ ਸਾਰੀ ਆਪਾਂ ਨੇ ਬਣਾ ਦਿੱਤੀ ਦੇਖੋ ਇਹਦਾ ਸਮਾਨ ਦੀ ਲਿਸਟ ਵੀ ਬਣਾਈ ਪਈ ਆ ਤੇ ਬਸ ਹੁਣ ਇੱਥੋਂ ਝਾੜੂ ਪੋਚਾ ਖਿੱਚ ਕੇ ਸਾਰੀ ਕੱਢ ਦੇਣਾ ਬਾਹਰ ਤੇ ਉਹਦੇ ਨਾਲ ਆਪਣੀ ਦੁਕਾਨ ਦੀ ਆਪਾਂ ਕਰਾਂਗੇ ਕਲੋਜ਼ਿੰਗ ਵਲੋਗ ਦਾ ਕਰਾਂਗੇ ਆਪਾਂ ਆਪਣੇ ਦਾ ਐਂਡ ਅਤੇ ਬਾਕੀ ਅੱਜ ਦੇ ਵਲੋਗ ਦੇ ਵਿੱਚ ਅਤੇ ਕੱਲ੍ਹ ਦੇ ਵਲੋਗ 'ਚ ਆਪਣੇ ਮਿੱਤਰਾਂ ਦੋਸਤਾਂ ਦੇ ਭੈਣਾਂ ਦੇ ਬਹੁਤ ਮੈਸੇਜ ਆਏ ਆ ਪੁੱਛਦੇ ਆ ਪੇਪਰਾਂ ਬਾਰੇ ਅਤੇ ਹੋਰ ਕਾਫੀ ਜ਼ਿਆਦਾ ਗੱਲਾਂ ਪੁੱਛਦੇ ਹੌਲੀ ਹੌਲੀ ਆਪਾਂ ਆਉਣ ਵਾਲੇ ਵਲੋਗਾਂ ਦੇ ਵਿੱਚ ਆਪਾਂ ਸਾਰੇ ਕਮੈਂਟ ਦੀ ਗੱਲਬਾਤ ਕਰਦੇ ਰਹਾਂਗੇ ਅਤੇ ਬਾਕੀ ਤੁਹਾਨੂੰ ਜੇ ਆਪਣਾ ਅੱਜ ਦਾ ਵਲੋਗ ਪਸੰਦ ਆਇਆ ਤਾਂ ਲਾਈਕ ਕਰਿਓ ਸ਼ੇਅਰ ਕਰੋ ਅਤੇ ਕਮੈਂਟ ਕਰਿਓ ਚੈਨਲ ਸਬਸਕ੍ਰਾਈਬ ਕਰਿਓ ਬੈਲ ਆਈਕਨ 'ਤੇ ਕਰਿਓ ਕਲਿੱਕ ਸਵੇਰੇ ਫਿਰ ਮਿਲਾਂਗੇ ਹੋਰ ਸੋਹਣੇ ਜਿਹੇ ਵਲੋਗ ਦੇ ਵਿੱਚ ਤਦ ਤੱਕ ਲਈ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।